ਹੁਣ ਆਪਣਾ ਜਾਵਾ ਕਾਲੇ ਤੇ ਸਹੀ ਗੱਲ ਬੋਲ ਲੈਂਦੇ ਸ਼ਟਰਿੰਗ ਸ਼ੂਟਿੰਗ ਕਰ ਲੈਂਦੇ ਆ ਤੋੜਨੇ ਪੈਣਾ ਆ ਪੌੜੀ ਤੇ ਪਲਾਨ ਖਤਮ ਹੋ ਰਿਹਾ ਕਿਹੜੀ ਹੈ ਸਹੀ ਬਹੁਤ ਜ਼ਿਆਦਾ ਧਿਆਨ ਨਾਲ ਇhtiyat
मेरे डेढ़ दा ਤਪਸ਼ ਪੈਣ ਦੀ अरे बोला ਨਾ ਹੁਣ ਤੋਂ ਬੰਨਾ ਵੱਧ ਕੇ ਪਿਆ मेरे टेकला पड़ गया